ਹਾਂ, ਮੇਰਾ ਨਾਮ ਰਵਿੰਦਰ ਸਿੰਘ ਗਰੇਵਾਲ, ਇੰਟਰਨੈਸ਼ਨਲ ਫੁੱਟਬਾਲ ਪਲੇਅਰ। ਮੈਂ ਪਿੰਡ ਸਰਾਭੇ ਲੁਧਿਆਣਾ, ਪੰਜਾਬ ਦਾ ਰਹਿਣ ਵਾਲਾ। ਮੈਂ ਪੜ੍ਹਾਈ ਪਿੰਡ ਸਰਾਭੇ ਤੋਂ ਸ਼ੁਰੂ ਕੀਤੀ ਸੀ। ਮੈਂ 5ਵੀਂ 6ਵੀਂ ਤੱਕ ਇੱਥੇ ਪੜ੍ਹਿਆ। ਉਦੋਂ ਫਿਰ ਮੈਂ ਚੰਡੀਗੜ੍ਹ ਜਾਣਾ ਪਿਆ, ਕਿਉਂਕਿ ਮੈਂ ਅਕੈਡਮੀ ਜੁਆਇਨ ਕੀਤੀ ਸੀ। ਉੱਥੇ ਮੈਂ 10ਵੀਂ ਤੱਕ ਸਟੱਡੀ ਕੀਤੀ। ਉਹਨਾਂ ਨੇ, ਮਤਲਬ ਅਕੈਡਮੀ ਵਾਲਿਆਂ ਨੇ, ਉੱਥੇ ਇਹਨਾਂ ਸਕੂਲ 'ਚ ਪਾਇਆ ਸੀਗਾ, ਇੰਗਲਿਸ਼ ਮੀਡੀਅਮ ਸਕੂਲ ਸੀਗਾ। 10ਵੀਂ ਉੱਥੇ ਤੱਕ ਕੀਤੀ। ਫਿਰ ਮੈਂ ਫੁੱਟਬਾਲ 'ਚ ਪ੍ਰੋਫੈਸ਼ਨਲੀ ਖੇਡਣ ਲੱਗ ਗਿਆ। ਫਿਰ ਮੇਰੇ ਕੋਲ ਟਾਈਮ ਨਹੀਂ ਸੀ ਪੜ੍ਹਨ ਦਾ, ਇਸ ਕਰਕੇ ਮੈਂ 12ਵੀਂ ਅਤੇ ਆਪਣੀ ਗ੍ਰੈਜੂਏਸ਼ਨ ਪ੍ਰਾਈਵੇਟ ਕਰਦਾ ਰਿਹਾ। ਛੋਟੀ ਉਮਰ ਜਦੋਂ ਸਟਾਰਟਿੰਗ ਸੀਗਾ, ਪਹਿਲਾਂ ਕਬੱਡੀ ਖੇਡਣੀ ਸਟਾਰਟ ਕੀਤੀ ਆਪਣੇ ਦੋਸਤਾਂ ਨਾਲ। ਕਬੱਡੀ ਕਬੱਡੀ ਖੇਡਦੇ ਸੀਗੇ ਟਾਈਮ ਪਾਸ ਲਈ। ਇੱਕ ਵਾਰ ਅਸੀਂ 37 ਕਿਲੋ ਗੁੱਜਰ ਵਾਲ ਖੇਡੇ। ਉੱਥੇ ਇੱਕ ਸ਼ੋਅ ਮੈਚ ਰੱਖਿਆ ਸੀ, ਉਹ ਜਿੱਤ ਗਏ। ਮੈਨੂੰ ਆਇਆ ਸੀ, ਮੈਂ ਫੜ ਲਿਆ, ਪਰ ਮੈਨੂੰ ਉਹਨਾਂ ਨੇ ਗੁੱਦੀ ਚੱਕ ਕੇ ਲੈ ਗਏ ਨਾਲ ਹੀ। ਫਿਰ ਹੌਲੀ ਹੌਲੀ ਐਂ ਕਰਦੇ ਕਰਦੇ, ਫਿਰ ਮੈਂ ਪਿੰਡ ਦੇ ਫੁੱਟਬਾਲ ਦੀ ਟੀਮ ਤਾਂ ਵਧੀਆ ਹੁੰਦੀ ਸੀ ਉਦੋਂ, ਮੈਨੂੰ ਪਿੰਡ ਦੇ ਨੇ ਕਿਹਾ ਚੱਲ ਵੀ ਤੂੰ ਫੁੱਟਬਾਲ ਖੇਡਣਾ ਸਟਾਰਟ ਕਰ। ਫਿਰ ਮੈਂ ਉਦੋਂ ਫੁੱਟਬਾਲ ਗੋਲਕੀਪਰ ਖੇਡਣਾ ਸਟਾਰਟ ਕੀਤਾ। ਉਹ ਵੀ ਟਾਈਮ ਪਾਸ ਲਈ ਖੇਡਦੇ ਰਹੇ। ਮੈਂ, ਮਤਲਬ ਪਿੰਡ 'ਚ ਬਹੁਤ ਜ਼ਿਆਦਾ ਸ਼ਰਾਰਤੀ ਸੀਗਾ, ਪਿੰਡ ਦੇ ਲੋਕਾਂ ਨੂੰ ਪਤੰਗ ਬਹੁਤ ਕਰਦਾ ਸੀਗਾ ਜਦੋਂ ਹੁੰਦਾ ਸੀ। ਮੈਂ ਗੁਆਂਢੀਆਂ ਨੂੰ ਕਦੇ ਕਿਸੇ ਦੇ ਕਦੇ ਕਹੋ ਮਾਰ ਦੇਣਾ, ਕਦੇ ਕਹੋ ਮਾਰ ਦੇਣਾ, ਇਹ ਮੇਰਾ ਕੰਮ ਬਹੁਤ। ਗੁੱਲੀ ਡੰਡਾ, ਬਾਂਟੇ, ਸਾਰਾ ਦਿਨ ਮੈਂ ਇਹੀ ਖੇਡਦਾ ਰਹਿੰਦਾ ਸੀਗਾ। ਫਿਰ ਹੌਲੀ ਹੌਲੀ ਇੱਕ ਸਾਡੇ ਪਿੰਡ ਦਾ ਮੁੰਡਾ, ਉਹਨੇ ਦੱਸਿਆ ਵੀ ਚੰਡੀਗੜ੍ਹ ਦੀ ਇੱਕ ਟੀਮ ਬਣ ਰਹੀ ਹੈ, ਫੁੱਟਬਾਲ ਦੀ ਅਕੈਡਮੀ ਆ ਰਹੀ ਹੈ ਸੁਧਾਰ ਕਾਲਜ, ਵੀ ਉੱਥੇ ਤੋਂ ਜਾ ਕੇ ਟ੍ਰਾਇਲ ਦੇ ਆਪਣਾ, ਦੇਖ ਕੀ ਬਣਦਾ। ਫਿਰ ਮੈਂ ਉੱਥੇ ਗਿਆ, ਉਹਨਾਂ ਨੂੰ ਮੈਂ ਟ੍ਰਾਇਲ ਦਿੱਤੇ ਆਪਣੇ। ਉਦੋਂ ਮੇਰੀ ਉਮਰ ਘੱਟੋ ਘੱਟ 9-10 ਸਾਲ ਹੋਣੀ ਹੈ। ਟ੍ਰਾਇਲ ਦੇਣ ਤੋਂ ਬਾਅਦ ਫਿਰ ਮੈਨੂੰ ਉਹਨਾਂ ਨੇ ਉੱਥੋਂ ਸਿਲੈਕਟ ਕੀਤਾ। ਫਿਰ ਉਹਨਾਂ ਚੰਡੀਗੜ੍ਹ ਸੱਦੇ ਸਾਡੇ ਮੁੰਡੇ, 4-5 ਪਿੰਡ ਮੁੰਡੇ ਸੀਗੇ। ਬਾਕੀ ਉਹਨੇ ਘਰ ਆਪਣੇ ਮੁੰਡੇ ਭੇਜੇ ਨੇ ਵੀ ਸਾਡੇ ਦੂਰ ਹੋ ਜਾਣਗੇ, ਪਰ ਮੇਰੇ ਮੰਮੀ ਡੈਡੀ ਚੰਗੇ, ਉਹਨਾਂ ਸਪੋਰਟ ਕੀਤੀ ਮੈਨੂੰ। ਫਿਰ ਉੱਥੋਂ ਆਏ ਆਪਣੇ ਚੰਡੀਗੜ੍ਹ ਤੋਂ, ਉਹ ਇਹਨੂੰ ਇੱਥੇ ਮੈਰਿਜ ਲਾਇਆ ਲਵਾਇਆ ਨੇ ਬੱਚਿਆਂ ਦਾ, ਸਾਰਿਆਂ ਦਾ। ਵੈ ਚਲੋ ਆ ਕੇ ਇਹਨਾਂ ਨੇ ਵੀ ਉਹ ਮੁੰਡਾ, ਆਪਾਂ 3-4 ਹਾਂਡ ਲਏ ਸੀ ਇਹਨਾਂ ਨੇ, ਵੀ ਉਹਨਾਂ ਨੇ ਮਾਂ ਪਿਓ ਇਹਨਾਂ ਨੂੰ ਨਹੀਂ ਜਾਣ ਦਿੱਤਾ ਦੂਜੇ ਬੱਚਿਆਂ ਨੂੰ, ਅਤੇ ਵੀ ਮੈਨੂੰ ਪੁੱਛਿਆ, ਮੈਨੂੰ ਅੰਦਰੋਂ ਸ਼ੌਂਕ ਸੀਗਾ ਇਹ ਚੀਜ਼ ਦਾ, ਜੇ ਬੱਚਾ ਖੇਡ ਸਕਦਾ ਵਾ। ਮੈਂ ਉੱਥੇ ਜਾ ਕੇ ਟ੍ਰਾਇਲ ਦਿੱਤੇ। ਉਹ ਇੱਕ ਫੋਰਨਰ ਦੀ ਅਕੈਡਮੀ ਸੀ, ਸਕੂਲ ਸੀ ਸੈਂਟ ਸਿਫਨ, ਉਹਨਾਂ ਨੇ ਚੰਡੀਗੜ੍ਹ ਨਿਊਲੀ ਅਕੈਡਮੀ ਬਣਾਈ ਸੀ। ਫਿਰ ਮੈਂ ਉਸ 'ਚ ਸਿਲੈਕਟ ਹੋਇਆ। ਮੈਂ 2 ਮਹੀਨੇ ਰਿਹਾ, ਬਹੁਤ ਰੋਇਆ, ਮਤਲਬ ਹੱਥ 'ਚ ਮੈਨੂੰ ਬਹੁਤ ਜ਼ਿਆਦਾ ਯਾਦ ਆਉਂਦੀ ਸੀ ਪਿੰਡ ਦੀ, ਪਿੰਡ 'ਚ ਰਿਹਾ ਮੰਮੀ ਡੈਡੀ ਦੀ। ਮੈਂ ਕੋਈ ਨਾ ਕੋਈ ਇੱਕ ਦਿਨ ਬਹਾਨਾ ਲਾਇਆ, ਮੈਂ ਕਿਹਾ ਮੇਰਾ ਜੀ ਨਹੀਂ ਲੱਗਦਾ, ਮੈਨੂੰ ਬਹਾਨਾ ਲਾਇਆ, ਉਹ ਚਲੇ ਗਏ ਪ੍ਰੈਕਟਿਸ। ਮੈਂ ਕਿਹਾ ਮੈਨੂੰ ਬੁਖਾਰ ਚੜ੍ਹੇ ਆ, ਉਹਨਾਂ ਨੇ ਮੈਨੂੰ ਗੋਲੀ ਦੇ ਗਏ, ਅਤੇ ਗੋਲੀ ਮੈਂ ਉਹ 'ਚ ਉਹ 'ਚ ਸੁੱਟੀ, ਪਾਣੀ ਵਿੱਚ ਸੁੱਟੀ, ਅਤੇ ਬੈਗ ਆਪਣੇ ਪੈਕ ਕੀਤੇ, ਕੰਧ 'ਚ ਛਾਲ ਮਾਰ ਕੇ ਟੱਪਿਆ ਆ। ਹਾਂ, ਉੱਥੋਂ ਮੁੜਿਆ ਆਇਆ ਸੀ, ਵੀ ਉਦੋਂ ਨਿਆਣਾ ਸੀ, ਬੱਚਾ ਬਾਹਲਾ ਸੀ, ਰੋਂਦਾ ਸੀ ਕਿ ਮੇਰਾ ਜੀ ਨਹੀਂ ਲੱਗਦਾ। ਚੰਡੀਗੜ੍ਹੋਂ ਬੱਸ ਮਿਲੀ, ਲੁਧਿਆਣੇ ਪਹੁੰਚੇ ਆ। ਲੁਧਿਆਣੇ ਸਰਾਭੇ ਲਈ ਕੋਈ ਬੱਸ ਨਹੀਂ ਮਿਲੀ, ਉਹ ਤੋਂ ਬਾਅਦ ਮੈਂ ਬੱਸ ਸਟੈਂਡ 'ਤੇ ਖੜ੍ਹਾ ਰੋਈ ਜਾਵਾਂ। ਘੱਟੋ ਘੱਟ ਰਾਤ ਦੇ 10 ਵੱਜ ਗਏ ਹੋਣੇ ਆ। ਇੱਕ ਕਲਾਸ ਬੱਸ ਸੀ ਗੁਜਰਾਲ ਆਉਣ ਵਾਲੀ, ਉਹ 'ਚ ਆਪਣੇ ਪਿੰਡ ਦੇ ਥੋੜ੍ਹੇ ਬਹੁਤ ਬੰਦਿਆਂ ਨੂੰ ਜਾਣਦੇ ਸੀਗੇ ਬੰਦੇ, ਉਹ ਕਹਿੰਦੇ ਚਲੋ ਕੋਈ ਨਾ ਤੂੰ ਸਾਡੇ ਨਾਲ ਆ ਜਾ, ਅਸੀਂ ਤੈਨੂੰ ਛੱਡ ਆਵਾਂਗੇ। ਅਤੇ ਉਦੋਂ ਮੈਂ ਗੁਜਰਾਲ ਆਇਆ, ਗੁਜਰਾਲੋਂ ਇੱਕ ਬੰਦਾ ਮੈਨੂੰ ਘਰ ਛੱਡ ਕੇ ਗਿਆ, ਅਤੇ ਬਾਅਦ 'ਚ ਮੰਮੀ ਉਹਨਾਂ ਨੂੰ ਪਤਾ ਲੱਗਿਆ। ਫਿਰ ਮੰਮੀ ਹੋਣੀ ਬਹੁਤ ਟੈਨਸ਼ਨ, ਰੋਈ ਜਾਣੇ ਵੀ ਤੂੰ ਕਿਉਂ, ਵੀ ਤੇਰੀ ਜ਼ਿੰਦਗੀ ਬਣ ਜਾਂਦੀ, ਰੱਬ ਇੱਕ ਮੌਕਾ ਦਿੰਦਾ ਮੁਸ਼ਕਲ ਨਾਲ। ਪਰ ਮੈਂ ਕਿਹਾ ਮੇਰਾ ਜੀ ਨਹੀਂ ਲੱਗਦਾ। ਫਿਰ ਵੀ ਅਸੀਂ ਅਗਲੇ ਦਿਨ ਚੰਡੀਗੜ੍ਹ ਲੈ ਕੇ ਗਏ, ਮੈਨੂੰ ਇਹਨਾਂ ਦੀ ਮੈਂ ਮੰਨ ਕੇ ਗਿਆ ਵੀ ਚਲੋ ਠੀਕ ਹੈ ਦੁਬਾਰਾ ਕਰਦੇ ਹਾਂ। ਅਸੀਂ ਉਹਨਾਂ ਅੱਗੇ, ਮੰਮੀ ਉਹਨਾਂ ਨੇ ਮਾਫ਼ੀ ਮੂਫ਼ੀ ਮੰਗੀ, ਪਰ ਉਹ ਮੰਨੇ ਨਹੀਂ, ਕਹਿੰਦੇ ਨਹੀਂ ਇਹਨੇ ਐਂ ਕੀਤਾ ਵਾ। ਅਤੇ ਉਹ ਤੋਂ ਬਾਅਦ ਮੈਂ ਘਰ ਆ ਗਿਆ, ਮੈਨੂੰ ਵੀ ਟੈਨਸ਼ਨ ਸੀ ਮੇਰਾ ਹੁਣ ਕੋਈ ਫਿਊਚਰ ਨਹੀਂ ਹੈਗਾ। ਇੱਕ ਲੱਕੀਲੀ ਸਾਡੇ ਮੇਰੇ ਚਾਚਾ ਜੀ ਨੇ ਇੱਧਰ ਆਪਣੇ ਪਿੰਡ 'ਚ ਹੀ ਰਹਿੰਦੇ ਨੇ, ਉਹਨਾਂ ਨੇ ਅੱਬੂ ਵਾਲੇ ਦਾ ਇੱਕ ਮੁੰਡਾ ਲੱਕੀ, ਉਹਦੇ ਨਾਲ ਗੱਲਬਾਤ ਕੀਤੀ ਵੀ ਆਇਆ ਮੁੰਡਾ, ਵੀ ਉਹਨੂੰ ਕੋਈ ਹੈਗਾ ਤਾਂ ਦੱਸਿਓ। CFA ਅਕੈਡਮੀ ਬਣੀ ਸੀਗੀ, ਉਹਨਾਂ ਨੇ ਦੁਬਾਰਾ ਟ੍ਰਾਇਲ ਲਏ ਸੀਗੇ, ਉਹਨੇ 6 ਪਲੇਅਰ ਨਿਊ ਰੱਖਣੇ ਸੀਗੇ, ਅਤੇ ਉਹਨੇ ਦੱਸਿਆ ਵੀ ਹਾਂ ਤੂੰ ਟ੍ਰਾਇਲਾਂ 'ਤੇ ਆ ਜਾ, ਵੀ ਉੱਥੇ ਆਪਾਂ ਤੈਨੂੰ ਚੰਡੀਗੜ੍ਹ ਦੇਖ ਲੈਂਦੇ ਹਾਂ।
ਉਹਨਾਂ ਮੈਨੂੰ ਲੱਕੀ ਮੁੰਡਾ ਬੁਲਾਇਆ ਉੱਥੇ, ਮੈਂ ਉਹਦੇ ਕੋਲ ਹੀ ਰਿਹਾ ਚੰਡੀਗੜ੍ਹ ਜਾ ਕੇ। ਮੇਰੇ ਟ੍ਰਾਇਲ ਮੈਂ ਬਹੁਤ ਵਧੀਆ ਹੋਏ, ਬਹੁਤ ਜ਼ਿਆਦਾ ਵਧੀਆ, ਸਾਰਿਆਂ ਨੇ ਐਪਰੀਸ਼ੀਏਟ ਕੀਤਾ ਮੈਨੂੰ, ਅਤੇ ਮੈਂ ਉਹ ਸਿਲੈਕਟ ਹੋਇਆ। ਫਿਰ ਘੱਟੋ ਘੱਟ ਉੱਥੇ ਵੀ ਮੇਰਾ ਜੀ ਆਈ ਸੀਗਾ, ਮੈਂ ਲੱਗਦਾ ਨਹੀਂ, ਪਰ ਉੱਥੇ ਮੁੰਡੇ ਬਹੁਤ ਸੀਗੇ ਜੀ, 24 ਜਣੇ ਸੀਗੇ, ਉਹਨਾਂ ਨੂੰ ਘੋਲ। ਪਰ ਫਿਰ ਵੀ ਮੰਮੀ ਹੋਣੀ ਹਫ਼ਤੇ ਬਾਅਦ, ਉਹ ਮੇਰਾ ਪਰਿਵਾਰ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀਗੀ, ਇਕੱਠੇ ਰਹਿੰਦੇ ਸੀ, ਪਰ ਫਿਰ ਵੀ ਉਹ ਮੇਰਾ ਡੈਡੀ ਖੇਤੀ ਕਰਦਾ ਸੀ, ਮੇਰੇ ਤਾਇਆ ਚਾਚੀ ਹੋਣੀ ਟਰੱਕਾਂ ਦੇ ਸੀਗੇ। ਉਹਨਾਂ ਨੇ ਮੈਨੂੰ ਆਹੀ ਕਿਹਾ ਸੀ ਕਿ ਵੀ ਤੁਹਾਡਾ ਬੱਚਾ ਭੇਜ ਦੀਏ, ਮੈਨੂੰ ਸ਼ੌਂਕ ਸੀ ਆਪ ਦਾ ਖੇਡਣ ਦਾ। ਮੈਂ ਕਿਹਾ ਮਾੜਾ ਮੋਟਾ ਕੌਡੀ ਖੇਡਦਾ ਹੁੰਦਾ ਸੀ, ਕੌਡੀ ਖੇਡਦੇ ਵਿੱਚ ਉਹਦੇ ਵਿੱਚ ਮੈਂ ਕਿਹਾ ਜੀ ਮੁੰਡਾ ਹੈ, ਕੋਈ ਟਾਈਮ 'ਤੇ ਇਹ ਬਣ ਹੀ ਸਕਦਾ ਜੀ, ਜਾਊਗਾ ਬੱਚਾ ਗਾਹਾਂ ਵਧੂਗਾ ਆਪਣਾ। ਅਤੇ ਮਹਿਲਾ ਬੰਦੇ ਹੋਰ ਮੁੰਡੇ ਹੀ ਖੇਡਦੇ ਹੁੰਦੇ ਸੀ, ਅਤੇ ਉਹ ਇੱਕ ਰੈਕੋਰਡ ਦਾ ਮੁੰਡਾ ਸੀ ਪੰਡਤਾਂ ਦਾ, ਉਹ ਅੱਜ ਉਹ ਟਾਈਮ 'ਤੇ DSP ਬਣਿਆ। ਮੈਂ ਕੋਈ ਟਾਈਮ 'ਤੇ ਉਹ ਮੁੰਡਾ ਹੀ ਆਪਣਾ ਬੱਚਾ ਹੀ ਬਣ ਸਕਦਾ ਵਾ। ਖੇਤੀ 'ਚ ਉਦੋਂ ਬਚਦਾ ਵੀ ਕੀ ਸੀ, ਹੁਣ ਵੀ ਕੀ ਬਚਦਾ, ਡੈਡੀ ਔਖੇ ਬਹੁਤ ਰਹੇ ਆ। ਫਿਰ ਵੀ ਇਹਨਾਂ ਨੇ ਇੱਧਰ ਉੱਧਰ ਹੈਲਪ ਲੈ ਕੇ ਮੇਰੇ ਕੋਲ ਆਉਂਦੇ ਰਹੇ ਉਹ ਹਫ਼ਤੇ ਹਫ਼ਤੇ ਬਾਅਦ, ਵੀ ਇਹਦਾ ਜੀ ਲੱਗਿਆ ਰਹੇ ਕਿਸੇ ਤਰ੍ਹਾਂ ਵੀ। ਫਿਰ ਵੀ ਹੌਲੀ ਹੌਲੀ ਕਰਕੇ ਮੈਂ ਠੀਕ ਹੋਇਆ, ਉਹਨਾਂ ਨੇ ਉੱਥੋਂ ਪੜ੍ਹਿਆ, ਮੈਂ ਉੱਥੇ ਹੀ ਸਟੱਡੀ ਕੀਤੀ ਆਪਣੀ। ਰਵਿੰਦਰ ਕੇ ਘਰ ਦੀ ਕੁਛ ਕੰਡੀਸ਼ਨ ਲਾ ਲਓ ਵੀ ਇੱਦਾਂ ਦੀ ਸੀ ਵੀ ਇਹਦੇ ਮਾਂ ਪਿਓ ਆਲਰੇਡੀ ਕਨਵਿੰਸ ਸੀਗੇ, ਉਹਨਾਂ ਨੂੰ ਇਹ ਸੀਗਾ ਵੀ ਸਾਡਾ ਪੁੱਤ ਖਬਰਾ ਕੁਛ ਬਣ ਜਾਵੇ, ਵੀ ਸ਼ਾਇਦ ਕੁਛ ਬਣ ਜਾਵੇ ਪਿੰਡ ਦੇ ਵਿੱਚੋਂ। ਪਹਿਲਾਂ ਤਾਂ ਕੋਈ ਬਣ ਨਹੀਂ ਪਾਇਆ ਵੀ ਹੋ ਸਕਦਾ ਸਾਡੇ ਪੁੱਤ ਦੀ ਜ਼ਿੰਦਗੀ ਬਣ ਜਾਵੇ, ਤਾਂ ਉਹਨਾਂ ਨੇ ਰਵਿੰਦਰ ਨੂੰ ਫਿਰ ਭੇਜਤਾ ਅਕੈਡਮੀ ਦੇ ਵਿੱਚ। ਅਕੈਡਮੀ ਦੇ ਵਿੱਚ ਜਾਣ ਤੋਂ ਬਾਅਦ ਇਹਦਾ ਦਿਲ ਨਹੀਂ ਲੱਗਿਆ, ਕੇਰਾਂ ਵਾਪਸ ਆ ਗਿਆ, ਫਿਰ ਇਹਨੂੰ ਅਕੈਡਮੀ ਦੂਸਰੀ ਛੱਡ ਕੇ ਆਏ। ਉਹ ਅਕੈਡਮੀ ਵਾਲਿਆਂ ਨੂੰ ਬਹੁਤ ਖੁਸ਼ੀ ਹੋਈ ਵੀ ਮੁੰਡਾ ਸਾਨੂੰ ਬਹੁਤ ਵਧੀਆ ਪਲੇਅਰ ਮਿਲ ਗਿਆ। ਫਿਰ ਕਰਦੇ ਕਰਾਉਂਦੇ ਇਹ ਟਾਟਾ ਅਕੈਡਮੀ ਪਹੁੰਚ ਗਿਆ, ਬਹੁਤ ਵਧੀਆ ਖੇਡਦਾ ਜੀ, ਜੂਨੀਅਰ ਇੰਡੀਆ ਖੇਡ ਗਿਆ ਹੈ ਉਦੋਂ ਚੰਡੀਗੜ੍ਹ ਅਕੈਡਮੀ ਵੱਲੋਂ, ਅਤੇ ਉੱਥੇ ਫੁੱਟਬਾਲ ਖੇਡਣਾ। ਉਦੋਂ ਫਿਰ ਮੈਂ ਅਕੈਡਮੀ 'ਚ ਖੇਡਦੇ ਖੇਡਦੇ 3 ਜਾਂ 4 ਸਾਲ ਫਿਰ ਅੰਡਰ 17 ਇੰਡੀਆ ਲਈ ਮੈਨੂੰ ਕਾਲ ਆਈ। ਫਿਰ ਅੰਡਰ 17 ਇੰਡੀਆ ਖੇਡਣ ਤੋਂ ਮੈਂ ਪੁਰਤਗਾਲ ਖੇਡਣ ਗਿਆ, ਜਰਮਨ ਖੇਡਣ ਗਿਆ, ਇੱਦਾਂ ਹੀ ਖੇਡੇ ਮੇਰੇ 6 ਏਅਰ ਉੱਥੇ ਪੂਰੇ ਹੋਏ, ਨੈਸ਼ਨਲ ਗੇਮਾਂ ਨੈਸ਼ਨਲਸ ਖੇਡੇ ਆ CFA ਵੱਲੋਂ ਹੀ, ਸਵਰੋਟੋ ਕੱਪ ਖੇਡੇ, ਉਹ 'ਚ ਅਸੀਂ ਵਿਨਰਸ ਹੋਏ, ਰਨਰਸ ਅਪ ਹੋਏ। ਇੱਕ ਚੰਡੀਗੜ੍ਹ ਬਹੁਤ ਵਧੀਆ ਟੂਰਨਾਮੈਂਟ ਹੁੰਦਾ, ਉਹ ਅਸੀਂ ਚੈਂਪੀਅਨ ਹੋਏ, ਅਤੇ ਲਾਸਟ ਈਅਰ ਮੈਨੂੰ ਅਕੈਡਮੀ ਦਾ ਕੈਪਟਨ ਬਣਾਇਆ ਗਿਆ, ਪੂਰਾ ਸਾਲ ਮੈਂ ਕੈਪਟਨ ਰਿਹਾ ਉਸ ਟੀਮ ਦਾ। ਦੈਨ ਜਦੋਂ ਅਕੈਡਮੀ ਟੁੱਟੀ ਉਦੋਂ ਫਿਰ ਉਹਤੋਂ ਬਾਅਦ ਮੈਨੂੰ ਕੋਈ ਹੋਪ ਜੀ ਨਹੀਂ ਦਿਖੀ, ਕਿਉਂਕਿ ਉਹਨਾਂ ਬਾਅਦ ਉਹਨਾਂ ਨੇ ਕਿਹਾ ਵੀ ਕੋਈ ਉਹਨਾਂ ਨੇ ਵੀ ਛੱਡਤਾ ਆਪਣਾ ਹੋਪ ਛੱਡਤੀ ਵੀ ਤੁਹਾਨੂੰ ਆਪਣੇ ਘਰ ਜਾਓ ਜੋ ਕਰਨਾ ਕਰ ਲਓ। ਉਹ ਗੁੱਸਾ ਵੀ ਆਇਆ ਉਹਨਾਂ 'ਤੇ ਵੀ ਇੰਨਾ ਕਰਨ ਤੋਂ ਬਾਅਦ ਸਾਡੇ ਲਈ ਕੁਛ ਨਹੀਂ ਕੀਤਾ ਉਹਨਾਂ ਨੇ, ਅਸੀਂ ਸੋਚਦੇ ਕਿਉਂਕਿ ਸਾਡੇ ਜਿਹੜੇ ਕੋਚ ਸੀ ਹਰਜਿੰਦਰ ਸਿੰਘ ਇੰਟਰਨੈਸ਼ਨਲ ਪਲੇਅਰ ਰਿਹਾ ਫੁੱਟਬਾਲ ਦੇ, ਬਹੁਤ ਨਾਂ ਉਹਨਾਂ ਦਾ ਕਲਕੱਤੇ 'ਚ, ਅਸੀਂ ਚਾਹੁੰਦੇ ਸੀ ਵੀ ਉਹ ਕੋਈ ਸਾਡੇ ਲਈ ਕਰਨ ਵੀ ਸਾਡੇ ਮੁੰਡੇ ਬਾਹਰ ਨਿਕਲਣ। ਹੁਣ ਘੱਟੋ ਘੱਟ 24 ਮੁੰਡੇ ਅਕੈਡਮੀ 'ਚ, ਘੱਟੋ ਘੱਟ ਅਸੀਂ 4 ਜਾਂ 5 ਜਣੇ ਪ੍ਰੋਫੈਸ਼ਨਲ ਖੇਡੇ ਹਾਂ, ਹੋਰ ਕੋਈ ਸਾਰੇ ਮੁੰਡੇ ਆਪਣੇ ਪਿੰਡਾਂ 'ਚ ਰੁਲ ਗਏ। ਫਿਰ ਉਹੀ ਗੁੱਸਾ ਆਉਂਦਾ ਵੀ ਇੰਨਾ ਕਰਨ ਤੋਂ ਬਾਅਦ ਅਸੀਂ ਕਿਉਂ ਉੱਥੇ ਖੇਡੇ। ਫਿਰ ਉਹ ਤੋਂ ਬਾਅਦ ਇੱਕ ਆਕਰ ਭਾਅ ਜੀ ਨੇ ਇੱਥੇ ਸੁਧਾਰ ਕਾਲਜ ਦੇ ਕੋਚ ਨੇ ਵਹਿਮ ਰੇਲ ਕੋਲੇ ਤੋਂ, ਉਹਨੇ ਹੁਣ ਸਰਾਭੇ ਟੂਰਨਾਮੈਂਟ 'ਤੇ ਵੀ ਆਏ ਹੋਏ ਆ, ਅਤੇ ਉਹਨਾਂ ਨੇ ਮੈਨੂੰ ਪਿੰਡ ਦੇ ਨੇ ਗੱਲ ਕੀਤੀ ਵੀ ਐਂ ਮੁੰਡਾ ਵਾ, ਅਤੇ ਉਹਨਾਂ ਨੇ ਏਅਰ ਇੰਡੀਆ ਗੱਲ ਕੀਤੀ ਕਲੱਬ 'ਚ ਉਹਨਾਂ ਦੀ ਸੀਗੀ ਬਾਤਚੀਤ। ਉਦੋਂ ਮੈਂ ਉਹਨਾਂ ਵੈਸੇ ਵੀ ਅੰਡਰ 16 'ਚ ਮੁੰਡਿਆਂ ਨਾਲ ਖੇਡ ਚੁੱਕਿਆ ਸੀ ਏਅਰ ਇੰਡੀਆ ਦੇ ਨਾਲ ਇੰਡੀਆ ਟੀਮ 'ਚ, ਉਹਨਾਂ ਨੇ ਫਿਰ ਮੈਨੂੰ ਬੁਲਾਇਆ ਵੀ ਚਲੋ ਆ ਜਾਓ ਤੈਨੂੰ ਦੇਖ ਲੈਂਦੇ ਹਾਂ। ਘੱਟੋ ਘੱਟ ਉਹਨਾਂ ਨੇ 4-5 ਦਿਨ ਮੈਨੂੰ ਦੇਖਿਆ, ਟ੍ਰਾਇਲਸ ਮੇਰੇ ਵਧੀਆ ਹੋਏ, ਫਿਰ ਉਹਨਾਂ ਨੇ ਮੈਨੂੰ ਸਿਲੈਕਟ ਕਰ ਲਿਆ। ਫਿਰ ਸਾਲ ਕੁ ਮੈਂ ਉੱਥੇ, ਪਹਿਲਾ ਸਾਲ ਤਾਂ ਉਹਨਾਂ ਮੈਨੂੰ ਕੋਈ ਟੂਰਨਾਮੈਂਟ ਕੁਛ ਨਹੀਂ ਖੜਾਇਆ, ਅਪ ਪ੍ਰੈਕਟਿਸ 'ਚ ਰੱਖਿਆ ਮੈਨੂੰ, ਮੈਂ ਜੰਗ ਵੀ ਸੀਗਾ ਉਦੋਂ, ਉਹਨਾਂ ਨੇ ਫਿਟਨੈਸ ਰੱਖੀ ਮੇਰੀ, ਮੈਂ ਪ੍ਰੈਕਟਿਸ ਕਰਦਾ ਰਿਹਾ ਪੂਰਾ ਸਾਲ, ਇਹ ਨਹੀਂ ਮੈਨੂੰ, ਮੈਂ ਕਿਹਾ ਚੱਲ ਕੋਈ ਨਾ ਅਗਲੇ ਸਾਲ ਚਾਂਸ ਮਿਲ ਜੂਗਾ। ਜੋ ਸਾਲ ਕੰਪਲੀਟ ਹੋਇਆ ਮੈਨੂੰ ਫਿਰ ਇੱਥੇ JCD ਬਣੀ ਹੋਈ ਸੀ ਆਪਣੇ ਪੰਜਾਬ ਦੀ ਕਲੱਬ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੂੰ ਸਾਡੇ ਇੱਥੋਂ ਸਾਈਨ ਕਰਦੀ, ਤੈਨੂੰ ਸੰਤੋਸ਼ ਹਵੇਲੀ ਛੱਡ ਲੈਂਦੇ ਹਾਂ।
ਪਰ ਇੱਦਾਂ ਆਏ ਸੀ ਇੱਥੇ ਬਹੁਤ ਸੀਨੀਅਰ ਪਲੇਅਰ ਸੀਗੇ, ਫਿਰ ਮੈਂ ਤਾਂ ਆਇਆ ਨਹੀਂ। ਮੈਂ ਕਿਹਾ ਚਲੋ ਮੈਂ ਸੰਤੋਸ਼ ਟਰੋਫੀ ਆ ਜਾਊਂਗਾ, ਜੇ ਮੈਨੂੰ ਠੀਕ ਲੱਗਿਆ ਮੈਂ ਸਾਈਨ ਕਰ ਦੂੰਗਾ। ਫਿਰ ਨਾ ਮੈਨੂੰ ਸੰਤੋਸ਼ ਟਰੋਫੀ ਲਈ ਬੁਲਾਇਆ, ਮੈਂ ਘੱਟੋ ਘੱਟ ਮਹੀਨਾ ਡੇਢ ਮਹੀਨਾ ਇਹਨਾਂ ਨਾਲ ਕੈਂਪ ਲਾਇਆ, ਫਿਰ ਇਹ ਸ਼੍ਰੀਨਗਰ ਗਏ ਖੇਡਣ, ਅਤੇ ਸ਼੍ਰੀਨਗਰ ਮੇਰੀ ਪਰਫੋਰਮੈਂਸ ਬਹੁਤ ਵਧੀਆ ਸੀਗੀ। ਮੈਂ ਆਪ ਅਸੀਂ ਸੰਤੋਸ਼ ਟਰੋਫੀ ਵਿਨਰ ਹੋਏ ਪੰਜਾਬ ਵੱਲੋਂ, ਅਤੇ ਉਹ ਤੋਂ ਬਾਅਦ ਮੈਨੂੰ ਇਹਨਾਂ ਨੇ ਔਫਰ ਵੀ ਕੀਤੀ, ਪਰ ਮੇਰੇ ਏਅਰ ਇੰਡੀਆ ਮੈਂ ਔਲਰੇਡੀ ਸਾਈਨ ਕਰਤੇ ਸੀਗੇ। ਮੈਂ ਕਿਹਾ ਮੈਂ ਉੱਥੇ ਖੇਡਣਾ ਇੱਕ ਸਾਲ ਹੋਰ। ਫਿਰ ਟਾਟਾ ਅਕੈਡਮੀ 'ਚ ਲੱਗਿਆ, ਟਾਟਾ ਤੋਂ ਏਅਰ ਇੰਡੀਆ 'ਚ ਆ ਗਿਆ। ਫਿਰ ਇਹਨੂੰ ਮੈਂ ਮਿਲਿਆ ਦਿੱਲੀ ਟੂਰਨਾਮੈਂਟਾਂ ਦੇ ਵਿੱਚ, ਮੈਂ ਉੱਥੇ ਖੇਡਣ ਗਿਆ ਅਤੇ ਏਅਰ ਇੰਡੀਆ ਟੀਮ ਵੱਲੋਂ ਆਇਆ ਸੀ। ਉਦੋਂ ਵੀ ਮਤਲਬ ਇਹ ਇੰਨਾ ਕੁ ਸ਼ਰੀਫ ਸੀਗਾ, ਇੰਨਾ ਕੁ ਸਾਊ ਸੀ ਵੀ ਕੋਚ ਦੀ ਗੱਲ ਨਹੀਂ ਸੀ ਮੋੜਦਾ ਇਹ। ਮੈਂ ਇਹਨੂੰ ਕਿਹਾ ਵੀ ਤੂੰ ਮੇਰੇ ਨਾਲ ਚੱਲ ਰੂਮ 'ਚ, ਅੱਜ ਰਾਤ ਰਹਿ ਪੈਂਦੇ ਹਾਂ, ਵੀ ਕੱਲ੍ਹ ਨੂੰ ਤੇਰਾ ਮੈਚ ਆ ਵੀ ਸਵੇਰੇ ਮੈਂ ਤੈਨੂੰ ਨਾਲ ਹੀ ਲਿਆਊਂਗਾ। ਇਹਦੇ ਕੋਚ ਨੇ ਮਨਾ ਕਰਤਾ ਅਤੇ ਇਹਨੇ ਦੁਬਾਰਾ ਕੋਚ ਮੂਹਰੇ ਗੱਲ ਵੀ ਨਹੀਂ ਕੀਤੀ ਵੀ ਜਾਣ ਦੀ। ਫਿਰ ਇੱਥੋਂ ਦੇਖ ਕੇ ਮੈਨੂੰ ਏਅਰ ਇੰਡੀਆ ਵਾਲੇ ਕੋਚ ਨੇ ਉਹ ਚਾਂਸ ਦਿੱਤਾ, ਮੈਂ ਸਟਾਰਟਿੰਗ ਫਸਟ 11 'ਚ ਆਇਆ। ਮੈਂ ਉਸ ਸਾਲ ਪੂਰੇ ਮੈਚਿਸ ਖੇਡਿਆ, ਮੈਂ ਇੱਕ ਡਿਫੈਂਡਰ ਹੁੰਦੇ ਉਹਦੇ, ਉਸ ਸਾਲ ਮੈਂ 8 ਗੋਲ ਕੀਤੇ ਸੀਗੇ। ਉਸ ਸਾਲ ਮੇਰਾ ਬਹੁਤ ਇੱਕ ਦੋ ਮੈਚ ਮੈਨੂੰ ਮੈਨ ਆਫ ਦ ਮੈਚ ਵੀ ਮਿਲੇ। ਉਸ ਸਾਲ ਨਿਕਲ ਥਰਡ ਈਅਰ ਫਿਰ ਸਟਾਰਟ ਹੋਇਆ, ਫਿਰ ਮੈਂ ਘੱਟੋ ਘੱਟ ਉਸ ਸਾਲ ਵੀ ਮੈਂ 7 ਗੋਲ ਕੀਤੇ ਸੀਗੇ। ਮਤਲਬ ਜਿੰਨੇ ਵੀ ਟੂਰਨਾਮੈਂਟ ਖੇਡਦੇ ਉਹ 'ਚ ਮੇਰਾ ਘੱਟੋ ਘੱਟ ਇੱਕ ਅੱਧਾ ਗੋਲ ਹੁੰਦਾ ਹੀ ਸੀਗਾ। ਮੈਂ ਵੈਸੇ ਫ੍ਰੀ ਕਿੱਕ ਸਪੈਸ਼ਲਿਸਟ ਜਾਂ ਡੈੱਡ ਬਾਲ ਸਪੈਸ਼ਲਿਸਟ ਹਾਂ, ਕੋਰਨਰ ਫ੍ਰੀ ਕਿੱਕਸ। ਰਵਿੰਦਰ ਬਹੁਤ ਵਧੀਆ ਖੇਡਦਾ ਸੀ ਨਿੱਕਾ ਹੁੰਦਾ ਸੀ, ਬਾਈਸਾਈਕਲ ਕਿੱਕ ਮਾਰਨੀ, ਜਿਹੜੀ ਅੱਜ ਕੱਲ੍ਹ ਪ੍ਰੋਫੈਸ਼ਨਲ ਪਲੇਅਰ ਮਾਰਦੇ ਨੇ ਬਾਈਸਾਈਕਲ ਕਿੱਕ ਜਿਹਨੂੰ ਕਹਿ ਦਿੰਦੇ ਆ, ਵੀ ਪੁੱਠੇ ਘੁੰਮ ਕੇ। ਅਤੇ ਸਕਿੱਲ ਬਹੁਤ ਡਿਵੈਲਪ ਸੀ ਇਹਦੀ ਨਿੱਕੇ ਹੁੰਦੇ ਦੀ, ਸਕਿੱਲ ਬਹੁਤ ਸੋਹਣੀ ਸੀ। ਆਫਟਰ 3 ਈਅਰਸ ਮੈਨੂੰ 3-4 ਕਲੱਬਾਂ ਤੋਂ ਔਫਰ ਸੀਗੇ, ਪੂਨੇ ਐਫ ਸੀ ਤੋਂ, ਦੈਨ ਈਸਟ ਬੰਗਾਲ, ਮੋਹਨਗਾਨ, ਸਲਗੌਂਕਰ। ਮੈਂ ਥੋੜ੍ਹੀ ਪਤਾ ਨਹੀਂ ਹੁੰਦਾ ਵੀ ਚਾਹ ਹੁੰਦਾ ਵੀ ਕਲਕੱਤੇ ਖੇਡਣਾ ਕਿ ਈਸਟ ਬੰਗਾਲ, ਮੋਹਨਗਾਨ, ਇੱਦਾਂ ਮਤਲਬ ਹਿਸਟਰੀ ਕਲੱਬਾਂ ਵਾ ਪੰਜਾਬ ਇੰਡੀਆ ਦੀਆਂ, ਅੱਜ ਤੋਂ 100 ਸਾਲ ਪੁਰਾਣੀਆਂ ਕਲੱਬਾਂ ਨੇ, ਸਪੋਰਟਰਸ ਬਹੁਤ ਜ਼ਿਆਦਾ ਕਰੇਜ਼ ਆ ਕਲਕੱਤੇ 'ਚ ਫੁੱਟਬਾਲ ਦਾ। ਮੈਂ ਥੋੜ੍ਹੀ ਜਲਦਬਾਜ਼ੀ ਕਰ ਗਿਆ ਉੱਥੇ ਸਾਈਨ ਕਰ ਗਿਆ, ਪਰ ਚਲੋ ਮੈਂ 2-3 ਸਾਲ ਹੀ ਉੱਥੇ ਸਾਈਨ ਕੀਤਾ, 3 ਸਾਲ ਕੰਟਰੈਕਟ ਕੀਤਾ ਉਹਨਾਂ ਨਾਲ। ਪਹਿਲੇ ਸਾਲ ਗਿਆ ਜਦੋਂ ਮੈਂ ਏਅਰ ਇੰਡੀਆ ਦੇ ਐਂਡ 'ਚ ਸੀਗਾ, ਉਦੋਂ ਮੈਨੂੰ ਇੰਡੀਆ ਅੰਡਰ 23 ਦਾ ਵੀ ਆਇਆ ਕਾਲ, ਉਦੋਂ ਅੰਡਰ 23 ਵੀ ਖੇਡਿਆ, ਐਂਡ ਅਸੀਂ ਬੰਗਲਾਦੇਸ਼ ਗਏ ਖੇਡਣ, ਉਹ ਸੈਫ ਕੱਪ, ਉਹ 'ਚ ਅਸੀਂ ਵਿਨਰ ਹੋਏ ਹਨ ਗੋਲਡ ਮੈਡਲ ਅੰਡਰ 23 'ਚ। ਉਹ ਤੋਂ ਬਾਅਦ AFC ਖੇਡਣ ਗਏ ਸ਼੍ਰੀਲੰਕਾ, ਉਹ 'ਚ ਹੀ ਪੂਲ 'ਚ ਆਊਟ ਹੋ ਗਏ ਸੀਗੇ। ਦੈਨ ਉਹ ਤੋਂ ਬਾਅਦ ਮੈਂ ਈਸਟ ਬੰਗਾਲ ਜੁਆਇਨ ਕਰਨ ਤੋਂ ਬਾਅਦ 2nd ਅਸੀਂ ਸੰਤੋਸ਼ ਟਰੋਫੀ ਖੇਡੇ ਪੰਜਾਬ ਵੱਲੋਂ ਹੀ, ਉਹ 'ਚ ਵੀ ਮੇਰਾ ਅਸੀਂ ਉਸੇ ਰਨਰਸ ਅਪ ਰਹੇ, ਵਧੀਆ ਪਰਫੋਰਮੈਂਸ ਸਾਡੀ, ਮਤਲਬ ਸਾਰੇ ਪ੍ਰੋਫੈਸ਼ਨਲ ਪਲੇਅਰ ਖੇਡਦੇ ਸੀ ਪੰਜਾਬ ਦੇ, ਉਹ ਖੇਡੇ। ਉਹ ਤੋਂ ਮੈਂ ਈਸਟ ਬੰਗਾਲ ਜੁਆਇਨ ਕੀਤੀ, ਈਸਟ ਬੰਗਾਲ 'ਚ ਉਸ ਸਾਲ ਵੀ ਮੇਰੇ ਘੱਟੋ ਘੱਟ 5-6 ਗੋਲ ਸੀਗੇ ਉਸ ਸਾਲ ਵੀ। AFC ਚੈਂਪੀਅਨਸ਼ਿਪ ਹੁੰਦੀ ਹੈ, ਮਤਲਬ ਇੰਡੀਆ ਦੀ ਟੌਪ ਕਲੱਬਾਂ ਜਾਂਦੀਆਂ ਉਹ 'ਚ ਖੇਡਣ ਸਿਰਫ, ਅਸੀਂ ਉਸ ਸਾਲ ਖੇਡੇ, ਉਹ 'ਚ ਵੀ ਮੇਰਾ 1 ਗੋਲ ਸੀਗਾ। ਫੈਡਰੇਸ਼ਨ ਕੱਪ 'ਚ ਵੀ ਸੀਗਾ, ILE 'ਚ ਉਸ ਸਾਲ ਅਸੀਂ ਰਨਰਸ ਅਪ ਰਹੇ, ਫੈਡਰੇਸ਼ਨ ਕੱਪ ਚੈਂਪੀਅਨ ਹੋਏ, IFA ਸ਼ੀਲਡ ਚੈਂਪੀਅਨ ਹੋਏ। ਮਤਲਬ ਇਹ ਮੇਰੀ ਈਸਟ ਬੰਗਾਲ ਵੱਲੋਂ ਅਚੀਵਮੈਂਟਸ ਨੇ। ਕਲਕੱਤਾ ਲੀਗ ਚੈਂਪੀਅਨ ਹੋਏ, ਜੋ ਵੀ ਕਲਕੱਤਾ ਵੀ ਬਹੁਤ ਫੇਮਸ ਲੀਗ ਆ ਉਹਨਾਂ ਦੀ, ਉਹ ਕਲਕੱਤਾ ਖੇਡਣ 'ਚ ਇੰਨਾ ਜ਼ਿਆਦਾ ਇਨਵੋਲਵ ਹੋ ਗਿਆ, ਮਤਲਬ ਮੇਰੇ ਲਈ ਉਹ 2nd ਹੋਮ ਸੀਗਾ ਉਸ ਟਾਈਮ। ਸਪੋਰਟਰਸ ਜਿਵੇਂ ਆਪਣੇ ਐਕਟਰਸ ਨੂੰ, ਐਕਟਰਾਂ ਨੂੰ ਲੋਕ ਕਰਦੇ ਆ, ਕਲਕੱਤੇ 'ਚ ਇਹ ਫੁੱਟਬਾਲਰਸ ਲਈ ਆ, ਆਪਾਂ ਇੱਦਾਂ ਆਮ ਬਾਹਰ ਨਹੀਂ ਘੁੰਮ ਸਕਦੇ, ਉੱਥੇ ਇੰਨੇ ਲੋਕ ਕਰੇਜ਼ ਆ, ਉੱਥੇ ਮਾੜੇ ਘੁੰਮਾਂ ਜਦੀ ਫੜ ਲੈਂਦੇ ਆ, ਇੰਨਾ ਜ਼ਿਆਦਾ ਕਰੇਜ਼, ਕਿਸੇ ਨੂੰ ਵੀ ਨਹੀਂ ਲੈ ਕੇ ਘੁੰਮ ਸਕਦੇ। ਇਸ ਸਾਲ 1 ਸਾਲ ਖੇਡਿਆ, ਫਿਰ ਨੈਕਸਟ ਈਅਰ ਫਿਰ ਮੈਂ ਈਸਟ ਬੰਗਾਲ ਸੀਗਾ, ਨੈਕਸਟ ਈਅਰ ਈਸਟ ਬੰਗਾਲ ਖੇਡ, ਥੋੜ੍ਹਾ ਮੇਰਾ ਕੋਚ ਨਾਲ ਅਣਬਣ ਜੀ ਹੋ ਗਈ, ਅਤੇ ਉਸ ਸਾਲ ਉਹਨੇ 2nd ਲੈਗ 'ਚ ਮੈਨੂੰ ਕਢਾਉਣਾ ਥੋੜ੍ਹਾ ਬੰਦ ਕਰਤਾ। ਫਿਰ ਮੈਂ ਪ੍ਰਯਾਗ ਨੇ ਔਫਰ ਕਰਤਾ, ਉਹਨਾਂ ਨੇ ਨਵਾਂ ਕੰਟਰੈਕਟ ਕੀਤਾ, ਮੈਨੂੰ ਔਫਰ ਕੀਤਾ ਸੀਗਾ, ਫਿਰ ਸਾਲ ਕੁ ਮੈਂ ਉਹਨਾਂ ਨਾਲ ਕੰਟਰੈਕਟ ਕੀਤਾ।
ਸਾਲ ਉੱਧਰੋਂ ਖੇਡਿਆ, ਉੱਧਰੋਂ ਮੇਰੇ 2 ਜਾਂ 3 ਗੋਲ ਸੀਗੇ। ਦੈਨ ਉਸ ਤੋਂ ਨੈਕਸਟ ਈਅਰ ਮੈਨੂੰ ਮੋਨਗਾਨ ਨੇ ਔਫਰ ਕੀਤਾ। ਦੈਨ ਮੋਨਗਾਨ ਵੀ 1 ਸਾਲ ਖੇਡਦਾ, ਮੋਨਗਾਨ ਦੇ ਹਾਫ 'ਚ ਮੈਨੂੰ ਜੋਬ ਲਈ ਔਫਰ ਆ ਗਈ ਸੀਗੀ ਆਡੀਟਰ ਦੀ, ਕੈਗ ਵਾਲਿਆਂ ਦੀ। ਦੈਨ ਫਿਰ ਮੈਂ ਬੰਗਲੌਰ ਗਿਆ, ਉੱਥੇ ਇੰਟਰਵਿਊ ਦਿੱਤੀ, ਟ੍ਰਾਇਲਸ ਹੋਏ ਮੇਰੇ, ਗਏ ਮੈਨੂੰ ਜੋਬ ਮਿਲ ਗਈ। ਮੈਂ ਲਾਸਟ ਮਾਰਚ 2014 ਮਾਰਚ 'ਚ ਜੁਆਇਨ ਕੀਤੀ ਹੈ ਜੋਬ। ਜੋਬ ਦੇ ਵਿੱਚ ਵਿੱਚ ਮੈਂ ਔਫਿਸ ਵੱਲੋਂ ਬਹੁਤ ਟੂਰਨਾਮੈਂਟ ਖੇਡਿਆ, ਕਦੋਂ 7-8 ਟੂਰਨਾਮੈਂਟ ਸਾਰਿਆਂ 'ਚ ਅਸੀਂ ਵਿਨਰ ਹੀ ਹਾਂ, ਆਲ ਇੰਡੀਆ ਟੂਰਨਾਮੈਂਟਸ। ਮਤਲਬ ਇੱਕ ਸਾਡੀ ਸੈਂਟਰ ਦੀ ਟੀਮ ਬਣੀ, ਜਿਵੇਂ ਰੇਲਵੇ ਦੀਆਂ ਟੀਮਾਂ ਬਣਦੀਆਂ ਵਾ, ਇੱਕ ਸੈਂਟਰ ਦੀ ਹੋ ਕੇ ਸਾਡੀ ਸੈਂਟਰ ਦੀ ਟੀਮ ਬਣਦੀ ਆ। ਉਹਦੇ ਵੱਲੋਂ ਘੱਟੋ ਘੱਟ 7-8 ਟੂਰਨਾਮੈਂਟ ਅਸੀਂ ਜਿੱਤੇ ਹਾਂ, ਅਤੇ ਉਸ ਤੋਂ ਬਾਅਦ ਖੇਡਦੇ ਖੇਡ ਮੈਨੂੰ ਪੰਜਾਬ ਵਾਲਿਆਂ ਨੇ ਇਸ ਵਾਰ ਫੇਸ ਸਕਦੇ ਸੰਤੋਸ਼ ਟਰੋਫੀ ਖੇਡਣ ਲਈ। ਉਹਨੇ ਪੁੱਛਿਆ ਵੀ ਖੇਡੇਗਾ, ਮੈਂ ਕਿਹਾ ਹਾਂਜੀ ਮੈਂ ਖੇਡੂੰਗਾ ਕੋਈ ਨਾ। ਇਹਨੇ ਲੈਟਰ ਭੇਜੀ, ਮੈਂ ਖੇਡਿਆ, ਅਤੇ ਉਸ ਇਸ ਸਾਲ ਨੈਸ਼ਨਲ ਗੇਮਾਂ ਵੀ ਹੋਈਆਂ ਜਿਹੜੀਆਂ ਕੇਰਲਾ 'ਚ ਹੋਈਆਂ ਇਸ ਵਾਰ, ਅਤੇ ਇਹਨਾਂ ਨੇ ਮੈਨੂੰ ਇਸ ਵਾਰ ਕੈਪਟਨ ਬਣਾਇਆ ਸੀ ਟੀਮ ਦਾ, ਅਤੇ ਅਸੀਂ ਉਸ ਇਸ ਸਾਲ ਰਨਸ ਅਪ ਰਹੇ ਸਨ ਨੈਸ਼ਨਲ ਗੇਮਾਂ 'ਚ, ਅਤੇ ਮੇਰੇ 3 ਗੋਲ ਸੀ 3 ਮੈਚਾਂ 'ਚ ਫ੍ਰੀ ਕਿੱਕ ਦੇ, ਸੈਮੀਫਾਈਨਲ 'ਚ ਫਸਟ 2 ਲੈਗਸ ਲੀਗ ਮੈਚ 3 ਗੋਲ ਸੀਗੇ, ਉਸ ਅਸੀਂ ਰਨ ਉਹ 'ਚ ਮੈਂ ਕੈਪਟਨ ਸੀਗਾ। ਦੈਨ ਘੱਟੋ ਵਾਪਸ ਆਏ, ਦੈਨ ਫਿਰ ਸੰਤੋਸ਼ ਟਰੋਫੀ ਆਪਣੇ ਲੁਧਿਆਣੇ ਵੀ ਇਸ ਵਾਰ ਪੰਜਾਬ 'ਚ ਹੀ ਹੋਈ ਆ, ਉਹ 'ਚ ਵੀ ਅਸੀਂ ਰਨਰਸ ਅਪ ਰਹੇ। ਕਿਸਮਤ ਖਰਾਬ ਸੀ, ਪਤਾ ਨਹੀਂ ਕੀ ਚੱਕਰ ਸੀਗਾ, ਪਨਾਲਟੀਆਂ 'ਤੇ ਹਾਰੇ ਜੀ ਸਰਵਿਸਿਸ ਨੂੰ, ਜਦਕਿ ਅਸੀਂ ਨੈਸ਼ਨਲ ਗੇਮਾਂ ਸਰਵਿਸ ਨੂੰ 3 ਗੋਲਾਂ 'ਤੇ ਜਿੱਤੇ ਹਾਂ। ਉਹ ਤੋਂ ਬਾਅਦ ਫਿਰ ਅਸੀਂ ਮੇਰਾ ਇੱਥੋਂ 3-4 ਮਹੀਨੇ ਕੈਂਪ ਲੱਗਿਆ ਹੋਣਾ, ਮੁੰਡਿਆਂ ਨਾਲ ਬਹੁਤ ਜ਼ਿਆਦਾ ਇਨਵੋਲਵਮੈਂਟ ਹੋ ਗਈ ਸੀ, ਮੇਰੇ ਨਾਲ ਦੇ ਅਕੈਡਮੀ ਦੇ ਮੁੰਡੇ ਸੀ ਵੀ ਬਹੁਤ ਵਧੀਆ ਗਰੁੱਪ ਬਣ ਗਿਆ ਸੀ ਉਸ ਟਾਈਮ। ਉਸ ਤੋਂ ਬਾਅਦ ਫਿਰ ਮੈਨੂੰ ਵਾਪਸ ਜਾਣਾ ਪੈ ਗਿਆ, ਉੱਥੇ ਆਪਣੇ ਔਫਿਸ ਜਾਣਾ ਪਿਆ, ਉੱਥੋਂ ਪ੍ਰੈਕਟਿਸ ਕਰਦਾ ਵਾਂ। ਪਰ 3 ਕੁ ਮਹੀਨੇ ਕੁ ਮੈਂ ਥੋੜ੍ਹਾ ਇੰਜਰੀ 'ਚ ਰਹਿ ਰਿਹਾ ਵਾਂ, ਮੇਰੇ ਠੀਕ ਹੁੰਦੀ ਆ ਰਿਕਵਰੀ ਹੁੰਦੀ ਆ, ਫੇਰ ਲੱਗ ਜਾਂਦੀ ਇੰਜਰੀ, ਇਹੀ ਮੈਨੂੰ ਪ੍ਰੋਬਲਮ ਕਰ ਰਹੀ ਹੈ ਜ਼ਿਆਦਾ। 3 ਮਹੀਨੇ ਹੋ ਗਏ ਮੈਨੂੰ ਲਗਭਗ, ਹੁਣ ਖੇਡਦਾ ਵਾਂ, ਹੁਣ ਕੱਲ੍ਹ ਮੈਚ ਖੇਡਿਆ, ਅੱਜ ਫਿਰ ਪੇਨ ਹੋਣ ਲੱਗ ਗਈ। ਪਬਲਿਕ ਹੁਣ ਸਾਨੂੰ ਇਹੀ ਸਵਾਲ ਕਰਦੀ ਹੈ, ਪ੍ਰੋਫੈਸ਼ਨਲ ਪਲੇਅਰ ਹਾਂ, ਵਰਲਡ ਕੱਪ ਕਦੋਂ ਖੇਡੋਗੇ, ਵਰਲਡ ਕੱਪ ਕਦੋਂ ਖੇਡੋਗੇ, ਕਦੇ ਇੰਡੀਆ ਟੀਮ ਵਰਲਡ ਕੱਪ 'ਚ ਪਹੁੰਚੂਗੀ ਕਿ ਨਹੀਂ ਪਹੁੰਚੂਗੀ, ਅਸੀਂ ਉਹਨਾਂ ਨੂੰ ਕੋਈ ਜਵਾਬ ਹੀ ਨਹੀਂ ਦੇ ਪਾਉਂਦੇ, ਕਿਉਂਕਿ ਉਹ ਕਰੇਜ਼ ਹੀ ਹੈ ਨਾ ਇੰਡੀਆ 'ਚ। ਹੁਣ ਤੁਸੀਂ ਕ੍ਰਿਕਟਰ ਪਲੇਅਰ ਇੱਥੇ ਘੁੰਮਦਾ ਦੇਖ ਲਓ, ਸਾਰੀ ਪਬਲਿਕ ਨੇ ਉਹਦੇ ਸਾਹਮਣੇ ਇਕੱਠੇ ਹੋ ਜਾਣਾ, ਫੁੱਟਬਾਲ ਨੂੰ ਕੋਈ ਪੁੱਛਦਾ ਹੀ ਨਹੀਂ। ਇਹੀ ਫਰਕ ਆ, ਇਹ ਚਾਹੁੰਦੇ ਵੀ ਇੰਡੀਆ ਟੀਮ ਵਰਲਡ ਕੱਪ, ਪਰ ਹੁਣ ਅੰਡਰ 17 ਵਰਲਡ ਕੱਪ ਹੋ ਰਿਹਾ ਇੰਡੀਆ 'ਚ ਹੀ ਹੋ ਰਿਹਾ ਵਾ 2017 'ਚ, ਉਸ ਉਹ ਵਧੀਆ ਕਾਰਨ ਅੱਗੇ ਸ਼ਾਇਦ ਚਾਂਸ ਬਣ ਜਾਵੇ ਇੰਡੀਆ ਟੀਮ ਖੇਡ ਸਕੇ। ਉਹੀ ਚਾਹੁੰਦਾ, ਮੈਂ ਵੀ ਹਜੇ ਪ੍ਰੋਫੈਸ਼ਨਲ ਹੋਰ ਖੇਡਾਂ ਕਿ ਕਲੱਬ ਦੁਆਰਾ ਸਾਈਨ ਕਰਾਂ, ਕਿਉਂਕਿ ਮੇਰਾ ਹਜੇ ਮਨ ਦੀ ਤਮੰਨਾ ਮੈਂ ਘੱਟੋ ਘੱਟ 3-4 ਸਾਲ ਤਾਂ ਹੋਰ ਖੇਡਾਂ, ਥੋੜ੍ਹੀ ਹੋਰ ਘਰਦਿਆਂ ਦੀ ਹੈਲਪ ਕਰ ਸਕਾਂ, ਮੈਂ ਆਪਣੀ ਦਿਲ ਦੀ ਮਨੋਕਾਮਨਾ ਪੂਰੀ ਕਰ ਸਕਾਂ, ਕਿਉਂਕਿ ਮੈਂ ਜੋ ਚੀਜ਼ ਸਟਾਰਟ ਕੀਤੀ ਉਹ ਥੋੜ੍ਹੀ ਵਿੱਚ ਛੱਡੀ ਗਈ ਮੇਰੇ ਤੋਂ। ਅੱਜ ਦੇ ਸਮੇਂ 'ਚ ਅਗਰ ਤੁਸੀਂ ਦੇਖੋ ਤਾਂ ਇੰਡੀਆ 'ਚ ਵੀ ਬਹੁਤ ਜ਼ਿਆਦਾ ਟੈਲੈਂਟ ਆ, ਪਰ ਉਹਨਾਂ ਨੂੰ ਹੋਪ ਨਹੀਂ ਹੈਗਾ, ਸਕੋਪ ਨਹੀਂ ਹੈਗਾ ਕੋਈ, ਉਹਨਾਂ ਨੂੰ ਉਹਨੇ ਪੇਰੈਂਟਸ ਉਹਨਾਂ ਦੀ ਸਪੋਰਟ ਨਹੀਂ ਕਰਦੇ, ਗੌਰਮੈਂਟ ਸਪੋਰਟ ਨਹੀਂ ਕਰਦੀ। ਇਹੀ ਚਾਹੁੰਦੇ ਹਾਂ ਉਹਨਾਂ ਨੂੰ ਗੌਰਮੈਂਟ ਸਪੋਰਟ ਕਰੇ, ਉਹਨਾਂ ਦੇ ਪੇਰੈਂਟਸ ਇੰਨੀ ਜ਼ਿਆਦਾ ਸਪੋਰਟ ਕਰਨ, ਜਿਵੇਂ ਫੋਰਨ 'ਚ ਦੇਖੋ ਅੱਜ ਕੱਲ੍ਹ ਦੇ 10-10 ਸਾਲ ਦੇ ਬੱਚਿਆਂ ਨੂੰ ਖੁਦ ਲੈ ਕੇ ਜਾਂਦੇ ਆ ਖੇਡਣ ਲਈ, ਉਹਨਾਂ ਦੀ ਸਪੈਸ਼ਲ ਗਰਾਊਂਡਾਂ ਹੁੰਦੀਆਂ ਨੇ, ਸਪੈਸ਼ਲ ਟ੍ਰੇਨਿੰਗਸ ਹੁੰਦੀਆਂ ਨੇ। ਉਹੀ ਚਾਹੁੰਦਾ ਜੇ ਇੰਡੀਆ ਨੇ ਗ੍ਰਾਸ ਰੂਟ ਉਹ ਸਟਾਰਟ ਹੋਊਗਾ ਤਾਂ ਅੱਜ ਉਹ ਵੀ ਜਿਹੜੇ ਆਪਾਂ ਬਾਹਰਲੇ ਪਲੇਅਰਾਂ ਦੇ ਫੈਨ ਆ, ਮੈਸੀ ਦੇ, ਰੋਨਾਲਡੋ ਦੇ, ਪ੍ਰੀਮੀਅਰ ਲੀਗ ਦੇ ਪਲੇਅਰਸ ਲੈ ਲਓ, ਆਪਾਂ ਜਿੰਨੀ ਜ਼ਿਆਦਾ ਪ੍ਰੀਮੀਅਰ ਲੀਗ ਵਾਚ ਕਰਦੇ ਹਾਂ, ਉਹ ਚੀਜ਼ ਆਪਣੇ ਇੰਡੀਆ 'ਚ ਵੀ ਉਹ ਟੈਲੈਂਟ ਹੈ, ਬਹੁਤ ਜ਼ਿਆਦਾ ਟੈਲੈਂਟ ਆ। ਜੇ ਅੱਜ ਉਹ ਟੈਲੈਂਟ ਨੂੰ ਆਪਾਂ ਉੱਪਰ ਕਰ ਸਕਦੇ, ਉਹਨੂੰ ਸਪੋਰਟ ਕਰ ਸਕਦੇ ਹਾਂ, ਕੱਲ੍ਹ ਨੂੰ ਪਬਲਿਕ ਆਪਣੇ ਫੁੱਟਬਾਲਰ ਇੰਡੀਅਨ ਦੀ ਫੈਨ ਹੋ ਜੂਗੀ, ਉਹਨਾਂ ਨੂੰ ਦੇਖੂਗੀ, ਸਟੇਡੀਅਮਸ ਭਰਨਗੇ, ਕਰੇਜ਼ ਹੋਊਗਾ, ਸਟੇਡੀਅਮਸ ਪੈਕ ਹੋਣਗੇ, ਤਾਂ ਅੱਜ ਫਿਰ ਉਹਨਾਂ ਨੂੰ ਜਿਵੇਂ ਲਿਓਨ ਮੈਸੀ ਅਤੇ ਰੋਨਾਲਡੋ ਨੂੰ ਲੋਕ ਜਾਣਦੇ ਆ, ਇੰਡੀਅਨ ਪਲੇਅਰਾਂ ਨੂੰ ਵੀ ਉੱਦਾਂ ਹੀ ਜਾਣਨਗੇ। ਹਾਂਜੀ, ਉਹ ਇੰਡੀਆ ਦੇ ਵਿੱਚ ਖੇਡਿਆ ਬੱਚਾ, 3 ਵਾਰ ਖੇਡਿਆ ਇਹ ਬੱਚਾ, ਬਾਹਰਲੇ ਮੁਲਕਾਂ ਵਿੱਚ ਹੀ ਜਾ ਕੇ ਆਇਆ ਸਾਰਿਆਂ ਦਾ, ਅਤੇ ਬਹੁਤ ਚਾਅ ਚੜ੍ਹ ਗਿਆ ਸਾਨੂੰ। ਮੇਰੇ ਮੰਮੀ ਡੈਡੀ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ, ਮੈਂ ਇਹੀ
ਉਹਦਾ ਮੇਰੇ ਮਿਲਣਾ ਮੈਨੂੰ ਰੱਬ ਨੇ ਇਹੋ ਜਿਹੇ ਮੰਮੀ ਡੈਡੀ ਸਾਰਿਆਂ ਨੂੰ ਦੇਵੇ। ਇੰਨੇ ਜ਼ਿਆਦਾ ਚੰਗੇ ਨੇ, ਇੰਨਾ ਇਹਨਾਂ ਨੇ ਦੁੱਖ ਦੇਖੇ ਆ, ਮੈਂ ਰੱਬ ਦਾ ਸ਼ੁਕਰਗੁਜ਼ਾਰ ਆ ਜੋ ਇਹਨਾਂ ਨੂੰ ਦੇ ਸਕਿਆ। ਇਹਦਾ ਰੋਟੀਆਂ ਮਤਲਬ ਐਂ ਚਾਰ ਨਾਲ ਰੱਖ ਰੱਖ ਕੇ ਖਾਂਦੇ ਰਹੇ, ਪਰ ਇਹਨਾਂ ਨੇ ਮੈਨੂੰ ਉਹ ਚੀਜ਼ਾਂ ਮਹਿਸੂਸ ਨਹੀਂ ਹੋਣ ਦਿੱਤੀਆਂ। ਮੈਨੂੰ ਇਹਨਾਂ ਨੇ ਹਰ ਚੀਜ਼ ਲਈ ਸਪੋਰਟ ਕੀਤੀ, ਜਿੱਦਾਂ ਮਰਜ਼ੀ ਸੀਗਾ ਜਿੱਦਾਂ ਮਰਜ਼ੀ ਰੱਖਿਆ ਇਹਨਾਂ ਨੇ। ਪਰ ਹੁਣ ਮੈਨੂੰ ਦੁੱਖ ਵੀ ਹੁੰਦਾ, ਮੈਂ ਇੰਨੀ ਦੂਰ ਬੈਠਾ ਇਹਨਾਂ ਦੀ ਹੈਲਪ ਨਹੀਂ ਕਰ ਪਾਉਂਦਾ, ਮੈਂ ਇਹਨਾਂ ਕੋਲ ਰਹਿੰਦਾ, ਮੈਂ ਇਹਨਾਂ ਦੀ ਉਹ ਕਰਦਾ। ਦੇਖ ਹੁਣ ਇਹਨੇ ਬੇਚਾਰੇ ਬਜ਼ੁਰਗ ਹੋ ਗਏ ਆ, ਹੁਣੀ ਟਾਈਮ ਇਹਨਾਂ ਨਾਲ ਰਹਿਣ ਦਾ। ਮੈਨੂੰ ਘੱਟੋ ਘੱਟ 15-16 ਸਾਲ ਹੋ ਗਏ ਬਾਹਰ ਰਹਿੰਦੇ ਨੂੰ। ਮੈਂ ਚਾਹੁੰਦਾ ਵੀ ਇਹਨਾਂ ਦਾ ਥੋੜ੍ਹਾ ਹੈਲਪ ਕਰਾਂ, ਵੀ ਇਹਨਾਂ ਨਾਲ ਰਵਾਂ। ਬਾਕੀ ਦੇਖਦੇ ਹਾਂ, ਮੈਂ ਸੋਚ ਰਿਹਾ ਸ਼ਾਇਦ ਟ੍ਰਾਂਸਫਰ ਹੋ ਜਾਵੇ ਤਾਂ ਛੇਤੀ ਜ਼ਿਆਦਾ ਚੰਗਾ ਵਾ, ਟਰਾਈ ਕਰ ਰਹੇ ਉਹਦੇ ਚੱਕਰ ਦੀ। ਹੁਣ ਤਾਂ ਮੁੰਡੇ ਪਤਾ ਨਹੀਂ ਪਿੰਡਾਂ ਦੇ ਨਸ਼ਿਆਂ 'ਚ ਪਏ ਹੋਏ ਆ, ਕੀ ਚੱਕਰ ਆ, ਪਿੰਡ ਦੀ ਉਹ ਟੀਮ ਹੀ ਨਹੀਂ ਰਹੀ। ਮੈਂ ਚਾਹੁੰਦਾ ਵੀ ਪਿੰਡ ਦੀ ਇੱਦਾਂ ਦੀ ਟੀਮ ਬਣੇ, ਉਹ ਦੁਬਾਰਾ ਅਸੀਂ ਨਾਂ ਕਮਾ ਸਕੀਏ। ਪਿੰਡ ਦਾ ਟੂਰਨਾਮੈਂਟ ਪੰਜਾਬ 'ਚ ਇੰਨਾ ਜ਼ਿਆਦਾ ਫੇਮਸ ਆ, ਮਤਲਬ ਪੰਜਾਬ ਦੇ ਸਭ ਤੋਂ ਬੜੇ ਪ੍ਰੋਫੈਸ਼ਨਲ ਪਲੇਅਰ ਇਹ ਚਾਹੁੰਦਾ ਵੀ ਸਰਾਬੇ ਖੇਡੀਏ ਕਿਸੇ ਤਰ੍ਹਾਂ ਵੀ। ਹੁਣ ਇਹ ਸਰ ਸਰਾਬੀ ਟੀਮ ਮੈਂ ਤਿਆਰ ਕੀਤੀ, ਮੈਂ ਮੁੰਡੇ ਸੱਦੇ ਆਪਣੇ ਬਾਹਰੋਂ, ਉਹਨਾਂ ਨੂੰ ਇਹ ਸੀ ਵੀ ਕਦੋਂ ਸਾਡਾ ਮੈਚ ਆਵੇ, ਵੇਟ ਕਰਦੇ ਆ ਵੀ ਸਰਾਬੇ ਦਾ ਟੂਰਨਾਮੈਂਟ ਕਦੋਂ ਆਵੇ, ਕਦੋਂ ਅਸੀਂ ਖੇਡੀਏ। ਮਤਲਬ ਪੰਜਾਬ ਦੀ ਬੈਸਟ ਗਰਾਊਂਡ ਆ, ਜਿੰਨੇ ਮੇਰੇ ਨਾਲ ਮੁੰਡੇ ਪ੍ਰੋਫੈਸ਼ਨਲ ਖੇਡੇ ਆ, ਜਿਹੜੇ ਵੀ ਖੇਡਿਆ, ਸਾਰੇ ਇਹੀ ਕਹਿੰਦੇ ਆ ਵੀ ਸਰਾਬੇ ਵਰਗੀ ਗਰਾਊਂਡ ਪੰਜਾਬ 'ਚ ਕਿਤੇ ਹੈ ਹੀ ਨਹੀਂ। ਸ਼ਹੀਦ ਦਾ ਪਿੰਡ ਆ, ਇੰਨੀਆਂ ਸਹੂਲਤਾਂ ਮਿਲੀਆਂ ਹੋਈਆਂ, ਮੈਂ ਚਾਹੁੰਦਾ ਵੀ ਇਹ ਉਸ ਚੀਜ਼ ਨੂੰ ਯੂਟੀਲਾਈਜ਼ ਕਰਨ, ਉਸ ਚੀਜ਼ ਨੂੰ ਗਲਤ ਪਾਸੇ ਨਾ ਲੈ ਕੇ ਜਾਣ। ਗੌਰਮੈਂਟ ਵੀ ਵਿੱਚ ਹੈਲਪ ਕਰਦੀ ਆ ਸਰਾਬੇ ਦੀ। ਹੁਣ ਜਿੰਨੇ ਆਪਣੇ ਸਰਾਬੇ ਦੇਖੋ ਤੁਸੀਂ, ਜਿੰਨੀ ਸਹੂਲਤਾਂ ਸਰਾਬੇ ਨੂੰ, ਕਿਸੇ ਹੋਰ ਪਿੰਡ ਕਿਸੇ ਨੂੰ ਨਹੀਂ ਹੈਗੀਆਂ। ਲੋਕ ਵੀ ਕਹਿੰਦੇ ਅਸੀਂ ਵੀ ਚਾਹੁੰਦੇ ਸਾਡਾ ਸਰਾਬੇ ਜਨਮ ਹੋਇਆ ਹੁੰਦਾ, ਜਿੰਨੀ ਸਹੂਲਤ ਸਰਾਬੇ ਨੂੰ। ਪਰ ਇੱਕ ਪਾਸੇ ਉਹ ਖਰਾਬ ਵੀ ਆ, ਸ਼ਹੀਦਾਂ ਪਿੰਡ ਆ, ਸਭ ਤੋਂ ਜ਼ਿਆਦਾ ਨਸ਼ਾ ਵੀ ਸਰਾਬੇ 'ਚ ਹੀ ਆ, ਜੋ ਇਹ ਗੱਲ ਬਹੁਤ ਜ਼ਿਆਦਾ ਖਰਾਬ ਆ ਪਿੰਡ ਲਈ, ਪਿੰਡ ਦੇ ਲੋਕਾਂ ਲਈ ਵੀ। ਜਦਕਿ ਸ਼ਹੀਦਾਂ ਦੇ ਪਿੰਡ ਨੂੰ ਇੱਦਾਂ ਤੁਸੀਂ ਖਰਾਬ ਕਰ ਰਹੇ ਹੋ, ਜਦਕਿ ਸਾਰੇ ਲੋਕ ਸਰਾਬੇ ਦੇ ਨਾਂ ਨੂੰ ਕਿੰਨਾ ਜ਼ਿਆਦਾ ਜਾਣਦੇ ਨੇ, ਟੀਮਾਂ ਨੂੰ ਇੱਥੇ। ਹੁਣ ਤਾਂ ਅੱਜ ਕੱਲ੍ਹ ਇਹ ਕਹਿੰਦੇ ਵੀ ਮਿੰਨੀ ਗੇਮਾਂ ਹੁੰਦੀਆਂ ਸਰਾਬੇ 'ਚ, ਹੋਕੀ ਕਬੱਡੀ ਰੇਸਾਂ ਵੀ ਹੁੰਦੀਆਂ ਵਾ, ਫੁੱਟਬਾਲ ਤਾਂ ਹੈ ਹੀ ਮੇਨ ਆ ਇੱਥੇ ਦੀ। ਅਤੇ ਮੈਂ ਇਹੀ ਚਾਹੁੰਦਾ ਵੀ ਦੁਬਾਰਾ ਉਹ ਟੀਮ ਬਣੇ, ਇਹ ਮਿਲ ਜੁਲ ਕੇ ਖੇਡਣ ਸਾਰੇ, ਪਾਰਟੀਆਂ ਵਜੇ ਨਾ ਕਰਨ, ਜਿਹੜੀਆਂ ਅੱਜ ਕੱਲ੍ਹ ਹਰੇਕ ਪਿੰਡਾਂ 'ਚ ਹੁੰਦੀਆਂ, ਇੱਥੇ ਵੀ ਉਹੀ ਕੰਮ ਚੱਲ ਰਿਹਾ। ਇੱਕ ਸ਼ਹੀਦ ਦੇ ਨਾਂ ਨੂੰ ਹੋਰ ਉੱਪਰ ਕਰਨ, ਟੂਰਨਾਮੈਂਟ ਵਧੀਆ ਹੋਵੇ, ਹੋਰ ਜ਼ਿਆਦਾ ਵਧੀਆ ਹੋਵੇ। ਹੁਣ 100ਵਾਂ ਸਾਲ ਹੈ ਇਸ ਸਾਲ, ਕਿ ਮੈਂ ਤਾਂ ਇਹੀ ਚਾਹੁੰਦਾ ਵੀ ਹੁਣ ਮੈਂ ਖੇਡਣਾ ਇਸ ਸਾਲ, ਕੋਈ ਨਾ ਕੋਈ ਇਹ ਪਿੰਡ ਲਈ ਟਰੋਫੀ ਜਿੱਤੀ ਹੈ ਇਸ ਸਾਲ।